अस्सलाम वालेकुम जनाब। ਅੱਜ ਮੈਂ ਤੁਹਾਡੇ ਲਈ ਬੜੇ ਬੜੇ ਵਧੀਆ ਜਿਹੜੇ ਨੇ ਖੰਘ ਦੂਰ ਕਰਨ ਦੇ ਨੁਸਖੇ ਲੈ ਕੇ ਆਇਆ। ਯਕੀਨ ਕਰੋ ਕਿ ਖੰਘ ਜਿਹੜੀ ਹੈ ਬੜਾ ਭੈੜਾ ਮਰਜ਼ ਹੈਗਾ। ਹੁਣ ਖੰਘ ਵਿੱਚ ਵੀ ਜਿਹੜੀ ਹੈ ਨਾ ਦੋ ਤਿੰਨ ਤਰ੍ਹਾਂ ਦੀ ਖੰਘ ਹੈ। ਇੱਕ ਖੁਸ਼ਕ ਖੰਘ ਹੋ ਗਈ, ਇੱਕ ਤਰ ਖੰਘ ਹੋ ਗਈ ਤੇ ਇੱਕ ਕੁੱਤਾ ਖੰਘ ਹੋ ਗਈ। ਤੇ ਕੁੱਤਾ ਖੰਘ ਦੀ ਤੇ ਇਲਾਜ ਇਹੋ ਹੀ ਹੈ ਕਿ ਕੁੱਤਾ ਮਾਰ ਕੇ ਤੇ ਉਹਨੂੰ ਪਕਾ ਕੇ ਖਾਣਾ ਪੈਂਦਾ, ਫਿਰ ਉਹ ਕੁੱਤਾ ਖੰਘ ਦੂਰ ਹੁੰਦੀ। ਤੇ ਬਾਕੀ ਜਿਹੜੀਆਂ ਆਮ ਖੰਘਾਂ ਨੇ ਉਹਨਾਂ ਦਾ ਮੈਂ ਤੁਹਾਨੂੰ ਇਲਾਜ ਦੱਸ ਦਿੰਦਾ। ਤੁਸੀਂ ਹੁਣ ਜੇ ਅਗਰ ਗਜ਼ਾ ਦੇ ਨਾਲ ਇਲਾਜ ਕਰਨਾ ਚਾਹੁੰਦੇ ਹੋ ਨਾ ਤੇ ਫਿਰ ਤੁਸੀਂ ਜਿਹੜਾ ਨਾ ਜਦੋਂ ਬਰਗਰ ਖਾਣ ਲੱਗੋ ਨਾ ਤੇ ਉਹ ਬਰਗਰ ਸਾਹਮਣੇ ਰੱਖੋ ਆਪਣੇ ਤੇ ਫਿਰ ਛੁਰੀ ਤੇ ਕਾਂਟਾ ਮੰਗਵਾਓ। ਤੁਸੀਂ ਉਹ ਬਰਗਰ ਨੂੰ ਕੱਟਣਾ 4 ਹਿੱਸਿਆਂ 'ਚ, 5 ਨਾ ਕਰਨਾ, ਨਹੀਂ ਤੇ ਖੰਘ ਨਹੀਂ ਜੇ ਖਤਮ ਹੋਣੀ। ਠੀਕ ਹੋ ਗਿਆ ਜੀ। 4 ਹਿੱਸੇ ਬਰਗਰ ਦੇ ਕਰਕੇ ਤੇ ਉਹਦਾ ਜਿਹੜਾ ਹੈਗਾ ਨਾ ਸੱਜੇ ਹਿੱਸੇ ਵਾਲਾ ਪੀਸ ਉਹ ਫੜ ਕੇ ਤੁਸੀਂ ਉਹਨੂੰ ਇੱਕ ਚੱਕੀ ਮਾਰ ਕੇ ਰੱਖ ਦੇਣਾ। ਠੀਕ ਹੈ ਜੀ। ਫਿਰ ਉਹ ਬਾਕੀ 3 ਹਿੱਸਿਆਂ ਨੂੰ ਤੁਸੀਂ ਦੇਖਦੇ ਰਹਿਣਾ ਕਿ ਇਹਨਾਂ 'ਚ ਕੋਈ ਤਬਦੀਲੀ ਤੇ ਨਹੀਂ ਹੋ ਰਹੀ, ਤੇ ਜੇ ਤਬਦੀਲੀ ਨਾ ਹੋਵੇ ਤੇ ਫਿਰ ਬਾਕੀ ਦਾ ਵੀ ਫੜ ਕੇ ਤੁਸੀਂ ਖਾ ਸਕਦੇ ਹੋ। ਤੇ ਜੇ ਬਿਲ ਫਰਜ਼ ਤਬਦੀਲੀ ਹੋਵੇ ਉਹਦੇ 'ਚ ਕਿਸੇ ਚੀਜ਼ ਦੀ ਤੇ ਫਿਰ ਜਿਹੜਾ ਉਹਨੂੰ ਸਾਈਡ ਤੇ ਕਰਕੇ ਪਾਣੀ ਦਾ ਇੱਕ ਗਲਾਸ ਪੀਓ ਤੇ ਥੋੜਾ ਕੁ ਖੰਘ ਕੇ ਤੇ ਉੱਠ ਕੇ ਤੇ ਬਾਹਰ ਚਲੇ ਜਾਓ। ਖੰਘ ਦੂਰ ਕਰਨ ਦੇ ਬੜੇ ਸਾਰੇ ਇਲਾਜ ਨੇ। ਇਹ ਤੇ ਐਵੇਂ ਸ਼ੁਗਲ ਮੁਗਲ ਤੁਹਾਡੇ ਨਾਲ ਕੀਤਾ। ਤੁਸੀਂ ਵਾਕਈ ਖੰਘ ਦੂਰ ਕਰਨੀ ਚਾਹੁੰਦੇ ਹੋ, ਤੁਹਾਨੂੰ ਖੁਸ਼ਕ ਖੰਘ ਲੱਗੀ ਹੈ ਨਾ ਤੇ ਇਹਦਾ ਮਤਲਬ ਕਿ ਤੁਹਾਡੇ ਅੰਦਰ ਖੁਸ਼ਕੀ ਹੋ ਗਈ। ਉਹ ਖੁਸ਼ਕੀ ਤੁਹਾਡੇ ਮਿਹਦੇ ਤੋਂ ਸ਼ੁਰੂ ਹੁੰਦੀ ਹੈ, ਤੁਹਾਡੇ ਫੇਫੜੇ ਨੂੰ ਵੀ ਖੁਸ਼ਕ ਕਰਦੀ, ਸਾਹ ਦੀ ਨਾਲੀ ਨੂੰ ਵੀ ਖੁਸ਼ਕ ਕਰਦੀ ਤੇ ਉਹਦੇ ਨਾਲ ਬੜੀ ਖਰਾਬੀ ਜਾਂਦੀ। ਇੱਕ ਬੰਦੇ ਦੇ ਗੁਰਦੇ 'ਚ ਪੱਥਰੀ ਸੀ, ਉਹਨੂੰ ਖੰਘ ਲੱਗ ਗਈ, ਉਹ 6 ਵਾਰੀ ਖੰਘਿਆ, ਪੱਥਰੀ ਭੁੜਕ ਕੇ ਬਾਹਰ ਨਿਕਲ ਗਈ। ਉਹ ਮੁੜ ਕੇ ਭਾਜਿਓ ਤੇ ਖੰਘ ਨੂੰ ਬੜੀਆਂ ਦੁਆਵਾਂ ਦੇਵੇ, ਕਹਿੰਦਾ ਯਾਰ ਹੈ ਤੇ ਕਮਾਲ ਹੀ ਹੋ ਗਿਆ, ਮੈਨੂੰ ਖੰਘ ਲੱਗੀ ਤੇ ਪੱਥਰੀ ਨਿਕਲ ਗਈ। ਤੁਹਾਡੀ ਖੰਘ ਠੀਕ ਨਾ ਹੁੰਦੀ ਹੋਵੇ, ਤੁਹਾਨੂੰ ਹੁਣ ਭੈੜੀ ਜਿਹੀ ਕੋਈ ਖੰਘ ਲੱਗ ਜਾਏ ਕਿ ਹਰ ਵਕਤ ਹੁਣ ਖਾਊਂ ਹੀ ਕਰਦੇ ਰਹੋ, ਤੇ ਫਿਰ ਤੁਸੀਂ ਇਹ ਜਿਹੜੇ ਕਾਲੇ ਚਨੇ ਹੁੰਦੇ ਨੇ ਨਾ ਇਹਨਾਂ ਨੂੰ ਤੁਸੀਂ ਪਕਾਉਣਾ। ਪਹਿਲੇ ਮਸਾਲਾ ਭੁੰਨ ਕੇ ਉਹਦੇ 'ਚ ਅਦਰਕ ਪਾਓ, ਥੋਮ ਪਾਓ, ਪਿਆਜ਼ ਪਾਓ, ਉਹਦਾ ਮਸਾਲਾ ਬਣਾਓ ਘਿਓ 'ਚ, ਉਹਨੂੰ ਭੁੰਨ ਕੇ ਜਦੋਂ ਵਧੀਆ ਜਿਹਾ ਮਸਾਲਾ ਬਣ ਜਾਏ ਫਿਰ ਉਬਲੇ ਹੋਏ ਜਿਹੜੇ ਉਹ ਭਿਉਂ ਕੇ ਰੱਖੇ ਹੁੰਦੇ ਨੇ ਕਾਲੇ ਚਨੇ, ਉਹਨਾਂ ਦਾ ਪਾਣੀ ਤੁਸੀਂ ਸਾਈਡ 'ਤੇ ਕੱਢ ਕੇ ਰੱਖ ਲਓ ਤੇ ਉਹ ਚਨੇ ਪਾ ਕੇ ਉਹਨੂੰ ਭੁੰਨੋ। ਮੁੜ ਕੇ ਉਹੀ ਪਾਣੀ ਉਹਨੂੰ ਲਾ ਕੇ ਤੁਸੀਂ ਉਹਨੂੰ ਦਮ ਦੇ ਦਿਓ। ਉਸ ਤੋਂ ਬਾਅਦ ਬਣ ਜਾਏਗਾ ਉਹਦਾ ਸ਼ੋਰਬਾ ਚਨੇ ਵਾਲਾ। ਉਹ ਸ਼ੋਰਬਾ ਜਿਹੜਾ ਨਾ ਉਹ ਤੁਸੀਂ 1 ਪਿਆਲੀ ਪੀਣੀ ਹੈ ਸੁਬਾਹ ਨਿਹਾਰ ਨੂੰ ਤੇ 1 ਪਿਆਲੀ ਪੀਣੀ ਹੈ ਰਾਤ ਨੂੰ ਸੌਣ ਤੋਂ ਬਾਅਦ। ਠੀਕ ਹੋ ਗਿਆ ਜੀ। ਤੇ ਜੇ ਖੰਘ ਰਹੀ ਹੈਗੀ ਤੇ ਫਿਰ ਸਾਨੂੰ ਕਹਿਣਾ ਤੁਸੀਂ। ਹੁਣ ਖੁਸ਼ਕ ਖੰਘ ਜਿਹੜੀ ਹੈ ਨਾ ਉਹਦੇ ਤੁਸੀਂ ਦੁੱਧ ਵੀ ਪੀ ਸਕਦੇ ਹੋ ਨੀਮ ਗਰਮ ਕਰਕੇ। ਚਾਹ ਦੇ ਵਿੱਚ ਸ਼ਹਿਦ ਪਾ ਲਓ, ਦੇਸੀ ਘਿਓ ਦੇ 2 ਚਮਚੇ ਪਾ ਲਓ। ਦੇਸੀ ਘਿਓ ਨਾ ਲੱਭਦਾ ਹੋਵੇ ਤੇ ਸ਼ਹਿਦ ਹੀ ਖਾਲੀ ਪਾ ਲਓ। ਉਹ ਸਾਡਾ ਇੱਕ ਦੋਸਤ ਹੈ, ਉਹ ਇੱਕ ਦਿਨ ਮੈਨੂੰ ਕਹਿੰਦਾ ਮੇਰਾ ਅੱਬਾ ਕਿਸੇ ਨੂੰ ਖੰਘਣ ਵੀ ਨਹੀਂ ਦਿੰਦਾ। ਮੈਂ ਓਏ ਉਹ ਕਿਉਂ, ਕੋ ਭਲਵਾਨ ਹੈ? ਉਹਨੇ ਕਿਹਾ ਨਹੀਂ, ਖੰਘ ਦਾ ਸ਼ਰਬਤ ਵੇਚਦਾ। ਮੈਂ ਕਿਹਾ ਅੱਛਾ ਠੀਕ ਹੋ ਗਿਆ। ਤੇ ਤੁਸੀਂ ਜਿਹੜਾ ਨਾ ਪੂਰੀ ਇਹਤਿਆਤ ਕਰਨੀ ਹੈ। ਉਸ ਤੋਂ ਬਾਅਦ ਤੁਸੀਂ ਜਨਾਬ ਖੁਸ਼ਕ ਖੰਘ ਦਾ ਜਿਹੜਾ ਇਲਾਜ ਹੈ ਨਾ, ਦਹੀਂ ਲੈਣੀ ਹੈ ਸੁਬਾਹ ਹੀ ਪਾਣੀ ਪੀਣ ਤੋਂ ਬਾਅਦ। ਤੇ ਦਹੀਂ ਲੈ ਕੇ ਉਹਨੂੰ ਤੁਸੀਂ ਥੋੜਾ ਜਿਹਾ ਉਹਦੇ ਵਿੱਚ ਅੱਧਾ ਕਿਲੋ ਦਹੀਂ ਦੇ ਵਿੱਚ ਇੰਨਾ ਕੁ ਪਾਣੀ ਪਾਉਣਾ ਹੈ, ਇੰਨਾ ਕੀ ਬਸ। ਤੇ ਉਹ ਪਾਣੀ ਪਾ ਕੇ ਉਹਨੂੰ ਘੜੀਚੂ ਉਹਨੂੰ ਹਿਲਾ ਲਵੋ। ਹਿਲਾ ਕੇ ਉਹਨੂੰ ਚਮਚਿਆਂ ਨਾਲ ਖਾਓ। ਜਿੰਨੀ ਮਰਜ਼ੀ ਤੁਹਾਨੂੰ ਖੰਘ ਲੱਗੀ ਹੋਈ, ਯਕੀਨ ਕਰੋ ਕੁਛ ਦੇਰ ਲਈ ਤੁਹਾਡੀ ਖੰਘ ਖਤਮ ਹੋ ਜਾਏਗੀ। ਤੇ ਉਸ ਤੋਂ ਬਾਅਦ ਜਿਹੜਾ ਨਾ ਖੰਘ ਵਿੱਚ ਤਕਰੀਬਨ 50% ਫਰਕ ਪੈ ਜਾਏਗਾ। ਤੇ ਜੇ 2-4 ਦਿਨ 5 ਦਿਨ ਹੋਰ ਕਰ ਲਓ ਤੇ ਮੁਕੰਮਲ ਠੀਕ ਹੋ ਜਾਓਗੇ। ਤੇ ਜਿਹੜੀ ਰਹੀ ਹੈ ਚੌਕਲੇਟ ਦੀ ਗੱਲ, ਜਿਹੜਾ ਮੈਂ ਤੁਹਾਨੂੰ ਦੱਸਣਾ ਹੁੰਦਾ ਕਿ ਚੌਕਲੇਟ ਵੀ ਖੰਘ ਦੂਰ ਕਰ ਦਿੰਦੀ ਹੈ। ਚੌਕਲੇਟ ਵਿੱਚ ਕੁਛ ਇਹੋ ਜਿਹੇ ਅਜਜ਼ਾ ਪਾਏ ਜਾਂਦੇ ਨੇ ਜਿਹੜੇ ਬੰਦੇ ਦੇ ਖੂਨ ਨੂੰ ਸਾਫ਼ ਕਰਦੇ ਨੇ। ਚੌਕਲੇਟ ਦੇ ਵਿੱਚ ਅੱਲਾਹ ਪਾਕ ਨੇ ਬੜੇ ਸਾਰੇ ਇਹੋ ਜਿਹੇ ਅਜਜ਼ਾ ਛੁਪਾ ਕੇ ਰੱਖੇ ਨੇ ਜਿਨ੍ਹਾਂ ਨਾਲ ਬੜੇ ਸਾਰੇ ਫਾਇਦੇ ਵੀ ਹੁੰਦੇ ਨੇ। ਤੇ ਜੇ ਹੱਦ ਤੋਂ ਜ਼ਿਆਦਾ ਖਾਓਗੇ ਤੇ ਫਿਰ ਨੁਕਸਾਨ ਹੋਏਗਾ। ਪਹਿਲੇ ਤੁਹਾਨੂੰ ਦੱਸਿਆ ਖੁਸ਼ਕ ਖਾਂਸੀ ਦਾ ਇਲਾਜ, ਹੁਣ ਹੈਗੀ ਤਰ ਖਾਂਸੀ। ਚੌਕਲੇਟ ਹਮੇਸ਼ਾ ਤੁਹਾਨੂੰ ਤਰ ਖਾਂਸੀ 'ਚ ਫਾਇਦਾ ਦੇਗੀ, ਖੁਸ਼ਕ ਖਾਂਸੀ 'ਚ ਨਹੀਂ ਫਾਇਦਾ ਦੇਗੀ, ਕਿਉਂਕਿ ਚੌਕਲੇਟ ਹੁੰਦੀ ਹੈ ਗਰਮ ਤੇ ਖੁਸ਼ਕ। ਬਾਕੀ ਖੰਘ ਦੇ ਜਿਹੜੇ ਇਲਾਜ ਨੇ ਹੁਣ ਤੁਹਾਨੂੰ ਫੇਰ ਕਿਸੇ ਦਿਨ ਦੱਸਾਂਗੇ। ਪ੍ਰੋਗਰਾਮ ਦਾ ਹੁਣ ਟਾਈਮ ਖਤਮ ਹੋ ਰਿਹਾ ਤੇ ਸਾਨੂੰ ਇਜਾਜ਼ਤ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਘੰਟੀ ਦੇ ਬਟਨ ਨੂੰ ਦਬਾ ਕੇ ਤੇ ਜਿਹੜੀਆਂ ਅਸੀਂ ਤੁਹਾਨੂੰ ਗੱਲਾਂ ਦਸੀਆਂ ਨੇ ਇਹਨਾਂ ਨੂੰ ਯਾਦ ਰੱਖਣਾ ਤੁਸੀਂ। ਠੀਕ ਹੋ ਗਿਆ ਜੀ। ਅੱਲਾ ਹਾਫਿਜ਼।